ਹੋਲੀ ਮੌਕੇ ਮਹਾਨਗਰ 'ਚ ਪੁਲਿਸ ਦਾ ਡੰਡਾ ਰਿਹਾ ਟਾਈਟ। ਇੱਕ ਦਿਨ 'ਚ ਕੱਟੇ ਗਏ 406 ਚਲਾਨ। 88 ਥਾਵਾਂ 'ਤੇ ਹੋਈਆਂ ਲੜਾਈਆਂ। ਤੇਜ਼ ਰਫ਼ਤਾਰ ਕਰਕੇ ਹੋਏ 20 ਥਾਵਾਂ 'ਤੇ ਹਾਦਸੇ। ਮਹਾਨਗਰ 'ਚ ਪੁਲਿਸ ਨੇ ਲਗਾਏ ਸਨ 50 ਨਾਕੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਊਜ਼ 18 ਪੰਜਾਬ, ਮੈਂ ਲਕਸ਼ਿਆਨ। ਗੱਲ ਕਰਦੇ ਹਾਂ ਹੋਲੀ ਦੀ। ਮਹਾਨਗਰ ਦੇ ਵਿੱਚ ਹੋਲੀ ਮੌਕੇ 50 ਥਾਵਾਂ 'ਤੇ ਪੁਲਿਸ ਨੇ ਨਾਕੇ ਲਗਾਏ ਸੀ। ਵੱਖ ਵੱਖ ਥਾਵਾਂ 'ਤੇ ਪੁਲਿਸ ਨੇ ਨਾਕਿਆਂ ਦੌਰਾਨ ਕਈ ਲੋਕਾਂ ਨੂੰ ਗ੍ਰਿਫ਼ਤਾਰ ਵੀ ਕੀਤਾ ਅਤੇ ਕਈਆਂ ਦੇ ਚਲਾਨ ਵੀ ਕੱਟੇ ਨੇ। ਤਾਂ ਹੁਣ ਲੁਧਿਆਣਾ ਪੁਲਿਸ ਦੇ ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਕਿੰਨੀਆਂ ਥਾਵਾਂ 'ਤੇ ਕਿੰਨੇ ਚਲਾਨ ਕੱਟੇ ਗਏ ਨੇ। ਤਾਂ ਇਹ ਸਾਰਾ ਡਾਟਾ ਲੁਧਿਆਣਾ ਪੁਲਿਸ ਦੇ ਵੱਲੋਂ ਮੁਹੱਈਆ ਕਰਵਾਇਆ ਗਿਆ ਹੈ। ਮਹਾਨਗਰ ਲੁਧਿਆਣਾ ਕਾਫੀ ਵੱਡਾ ਸ਼ਹਿਰ ਹੈ। ਪੂਰੇ ਸ਼ਹਿਰ ਦੇ ਵਿੱਚ ਪੁਲਿਸ ਦੇ ਵੱਲੋਂ 50 ਨਾਕੇ ਲਗਾਏ ਗਏ ਸਨ। ਹੋਲੀ ਮੌਕੇ ਜਿਹੜੇ ਨੌਜਵਾਨ ਨੇ, ਘੱਟ ਉਮਰ ਦੇ ਨੌਜਵਾਨ ਵੀ ਸਕੂਟੀ ਮੋਟਰਸਾਈਕਲਾਂ ਲੈ ਕੇ, ਗੱਡੀਆਂ ਲੈ ਕੇ ਸੜਕਾਂ 'ਤੇ ਹੁੱਲੜਬਾਜ਼ੀ ਕਰਨ ਨਿਕਲ ਜਾਂਦੇ ਨੇ। ਬਸ ਇਹਨਾਂ 'ਤੇ ਹੀ ਨਕੇਲ ਕਸਣ ਦੇ ਲਈ ਪੁਲਿਸ ਨੇ 50 ਥਾਵਾਂ 'ਤੇ ਨਾਕੇ ਲਗਾਏ ਸੀ। ਤਾਂ ਤੇਜ਼ ਰਫ਼ਤਾਰ ਕਰਕੇ ਜਿਹੜੇ 20 ਹਾਦਸੇ ਹੋਏ ਨੇ, ਉਹਨਾਂ ਦੇ ਵਿੱਚ ਵੀ ਪੁਲਿਸ ਨੇ ਜਿਹੜੇ ਜ਼ਖਮੀ ਸਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। 88 ਥਾਵਾਂ 'ਤੇ ਹੋਈਆਂ ਲੜਾਈਆਂ ਜਿਨ੍ਹਾਂ ਦਾ ਨਿਪਟਾਰਾ ਪੁਲਿਸ ਦੇ ਵੱਲੋਂ ਕੁਝ ਦਾ ਤਾਂ ਕਰਵਾ ਦਿੱਤਾ ਗਿਆ ਹੈ ਤੇ ਹਾਲੇ ਕੁਝ ਦਾ ਬਾਕੀ ਹੈ। ਤਾਂ ਇੱਕ ਦਿਨ ਦੇ ਵਿੱਚ ਪੁਲਿਸ ਨੇ ਕੁੱਲ ਮਿਲਾ ਕੇ 406 ਚਲਾਨ ਕੱਟੇ ਨੇ। ਤਾਂ ਹੋਲੀ ਮੌਕੇ ਮਹਾਨਗਰ ਦੇ ਵਿੱਚ ਪੁਲਿਸ ਦਾ ਡੰਡਾ ਟਾਈਟ ਰਿਹਾ ਹੈ। 406 ਚਲਾਨ ਕੱਟੇ ਜਾਣ ਤੋਂ ਬਾਅਦ ਪੁਲਿਸ ਨੇ ਇਹ ਸੂਚੀ ਜਾਰੀ ਕੀਤੀ ਹੈ ਤਾਂ ਕਿ ਅਗਲੀ ਵਾਰ ਤੋਂ ਲੋਕ ਸੁਧਰ ਜਾਣ ਜਾਂ ਫਿਰ ਸਾਵਧਾਨ ਰਹਿਣ, ਕਿਉਂਕਿ 50 ਥਾਵਾਂ 'ਤੇ ਇਸ ਵਾਰ ਨਾਕੇ ਲਗਾਏ ਗਏ ਨੇ। ਅਗਲੀ ਵਾਰ ਇਹਨਾਂ ਨਾਕਿਆਂ ਨੂੰ ਵਧਾਇਆ ਵੀ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਸਪੈਸ਼ਲ ਫੋਰਸ ਤੈਨਾਤ ਕੀਤੀ ਗਈ ਸੀ। ਹਰ ਚੌਂਕ ਦੇ ਉੱਤੇ ਪੁਲਿਸ ਦਾ ਪਹਿਰਾ ਸੀ, ਕਿਉਂਕਿ ਹੋਲੀ ਮੌਕੇ ਹੀ ਸਭ ਤੋਂ ਵੱਧ ਵਾਰਦਾਤਾਂ ਹੁੰਦੀਆਂ ਨੇ ਅਤੇ ਆਰੋਪੀ ਨੂੰ ਪਹਿਚਾਨਣ ਦੇ ਵਿੱਚ ਵੀ ਮੁਸ਼ਕਲ ਹੁੰਦੀ ਹੈ, ਕਿਉਂਕਿ ਰੰਗ 'ਚ ਰੰਗੇ ਸਾਰੇ ਲੋਕ ਇੱਕੋ ਜਿਹੇ ਲੱਗਦੇ ਨੇ। ਤਾਂ ਕਰਕੇ ਮਹਾਨਗਰ ਦੇ ਵਿੱਚ ਪੁਲਿਸ ਨੇ ਸਪੈਸ਼ਲ ਨਾਕੇ ਲਗਾਏ ਸੀ। 406 ਚਲਾਨ ਕੱਟੇ, 88 ਥਾਵਾਂ 'ਤੇ ਲੜਾਈਆਂ ਹੋਈਆਂ, 20 ਹਾਦਸੇ ਹੋਏ, ਤੇਜ਼ ਰਫ਼ਤਾਰ ਜਿਨ੍ਹਾਂ ਦੇ ਵਿੱਚ ਵੱਧ ਗਿਣਤੀ ਨਾਬਾਲਕਾਂ ਦੀ ਸੀ। ਤਾਂ ਪੁਲਿਸ ਦਾ ਅੰਤ ਦੇ ਵਿੱਚ ਆਹੀ ਕਹਿਣਾ ਸੀ ਕਿ ਹੋਲੀ ਮਨਾਓ ਤਾਂ ਢੰਗ ਨਾਲ, ਇੰਜ ਹੁੱਲੜਬਾਜ਼ੀ ਕਰੋਗੇ ਤਾਂ ਚਲਾਨ ਜ਼ਰੂਰ ਬਣੇਗਾ, ਜੇ ਕਾਨੂੰਨ ਦੀਆਂ ਧੱਜੀਆਂ ਉਡਾਓਗੇ ਤਾਂ ਸਜ਼ਾ ਵੀ ਜ਼ਰੂਰ ਦਵਾਵਾਂਗੇ।